ਪੰਜਾਬ ਦੇ ਲੋਕਾਂ ਦੇ ਵਿੱਚ ਪੰਚਾਇਤੀ ਚੋਣ ਨੂੰ ਲੈ ਕੇ ਭੰਬਲ ਭੋਸਾ ਬਰਕਰਾਰ ਹੈ। 2018 30 ਦਸੰਬਰ ਨੂੰ ਪਿਛਲੀ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਹੋਈ ਸੀ, ਜਦੋਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ ਅਤੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਸੀ ਉਹ ਕਾਂਗਰਸ ਪਾਰਟੀ ਦੀ ਸਰਕਾਰ ਸੀ। ਜਨਵਰੀ 2024 ਦੇ ਵਿੱਚ ਚੁਣੀ ਹੋਈ ਪਿਛਲੀ ਪੰਚਾਇਤ ਨੂੰ 5 ਸਾਲ ਪੂਰੇ ਹੋ ਜਾਣਗੇ। ਕੁਛ ਕੁ ਦਿਨ ਪਹਿਲਾਂ ਇੱਕ ਖਬਰ ਨਿਕਲ ਕੇ ਆਈ ਸੀ ਕਿ ਦਸੰਬਰ ਦੇ ਅੱਧ ਦੇ ਵਿੱਚ ਚੋਣ ਜਾਬਤਾ ਪੰਜਾਬ ਦੇ ਵਿੱਚ ਲਾਗੂ ਹੋ ਸਕਦਾ ਅਤੇ ਜਿਹੜੀ ਪੰਚਾਇਤੀ ਚੋਣ ਹੈ, ਪੰਚਾਇਤੀ ਚੋਣ ਜਨਵਰੀ ਦੇ ਦੂਜੇ ਹਫ਼ਤੇ ਦੇ ਅਖੀਰ ਜਾਂ ਤੀਜੇ ਹਫ਼ਤੇ ਦੀ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਪੰਚਾਇਤੀ ਚੋਣ ਹੋ ਸਕਦੀ ਹੈ। ਕੁੱਲ ਮਿਲਾ ਕੇ ਕਿ ਪੰਚਾਇਤੀ ਚੋਣ ਜਨਵਰੀ ਦੇ ਤੀਜੇ ਹਫ਼ਤੇ ਦੇ ਵਿੱਚ ਹੋ ਸਕਦੀ ਹੈ। ਨਾਲੋਂ ਨਾਲ ਇਹ ਗੱਲ ਵੀ ਸੀ ਕਿ ਜੇਕਰ ਕੋਈ ਟੈਕਨੀਕਲ ਅੜਿੱਕਾ ਨਾ ਅੜਿਆ ਤਾਂ ਇਹ ਫਿਰ ਅੱਗੇ ਟਾਲੀ ਵੀ ਜਾ ਸਕਦੀ। ਸੋ ਕਈ ਤਰ੍ਹਾਂ ਦੀਆਂ ਕਿਆਸ ਰਾਈਆਂ ਨੇ ਪੰਚਾਇਤੀ ਚੋਣ ਨੂੰ ਲੈ ਕੇ, ਕਈ ਤਰ੍ਹਾਂ ਦੇ ਜਿਹੜੇ 605 ਨੇ ਉਹ ਹੁਣ ਤੱਕ ਬਰਕਰਾਰ ਨੇ। 5 ਸਾਲ 24 ਦੇ ਵਿੱਚ ਹੋਣਗੇ। ਜਨਵਰੀ ਦੇ ਵਿੱਚ ਪਹਿਲੀ ਮੀਟਿੰਗ ਹੋਈ ਸੀ ਜਦੋਂ 18 ਵਾਲੀ ਪੰਚਾਇਤ ਚੁਣੀ ਗਈ ਸੀ, ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੀ ਉਸ ਵੇਲੇ ਸਰਕਾਰ ਸੀ। ਉਸ ਤੋਂ ਬਾਅਦ ਹੁਣ ਜਨਵਰੀ ਦੇ ਵਿੱਚ ਹੀ 24 ਦੇ ਵਿੱਚ 5 ਸਾਲ ਨੇ ਜਿਹੜੀਆਂ ਚੁਣੀਆਂ ਹੋਈਆਂ ਪੰਚਾਇਤਾਂ ਨੂੰ ਹੋ ਜਾਣਗੇ। ਵੈਸੇ ਤਾਂ ਕਿਹਾ ਜਾਂਦਾ ਕਿ ਲੋਕਤੰਤਰ ਦੀ ਸਭ ਤੋਂ ਛੋਟੀ ਅਤੇ ਮੁੱਢਲੀ ਇਕਾਈ ਹੁੰਦੀ ਹੈ ਪੰਚਾਇਤ, ਪਰ ਤੁਹਾਡੇ ਯਾਦ ਹੋਊਗਾ ਜਦੋਂ ਆਮ ਆਦਮੀ ਪਾਰਟੀ ਨੇ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਜਿਹੜੀਆਂ ਚੁਣੀਆਂ ਹੋਈਆਂ ਪੰਚਾਇਤਾਂ ਸੀ 5 ਸਾਲ ਦੇ ਲਈ, ਉਹ ਚੁਣੀਆਂ ਹੋਈਆਂ ਪੰਚਾਇਤਾਂ ਭੰਗ ਕਰਦੀਆਂ ਸੀ। ਦੂਜੀ ਧਿਰ ਫਿਰ ਹਾਈਕੋਰਟ ਚਲੀ ਗਈ ਸੀ, ਹਾਈਕੋਰਟ ਨੇ ਪੰਚਾਇਤਾਂ ਮੁੜ ਜਿਹੜੀਆਂ ਸੀ ਉਹ ਬਹਾਲ ਕਰਦੀਆਂ ਸੀ ਅਤੇ ਪੰਜਾਬ ਸਰਕਾਰ ਨੂੰ ਉਹਦੇ 'ਤੇ ਆਪਣਾ ਯੂ ਟਰਨ ਲੈਣਾ ਪੈ ਗਿਆ ਸੀ। 2 ਜਿਹੜੇ IAS ਆਫਿਸਰ ਵੀ ਸੀ ਉਹਨਾਂ ਦਾ ਵੀ ਜਿਹੜਾ ਹੈਗਾ ਉਹ ਸਸਪੈਂਡ ਕਰਦੇ ਗਏ ਸੀ ਇਸ ਮਾਮਲੇ ਦੇ ਵਿੱਚ। ਸਰਕਾਰ ਦੀ ਵਾਹਵਾ ਕਿਰਕਿਰੀ ਹੋਈ ਸੀ। ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਲੈਰਿਟੀ ਨਹੀਂ ਹੈਗੀ ਕਿ ਜਿਹੜੀ ਪੰਚਾਇਤੀ ਚੋਣ ਹੈ ਇਹ ਪੰਚਾਇਤੀ ਚੋਣ ਆਖਰ ਕਦੋਂ ਹੋਣ ਦੀ ਸੰਭਾਵਨਾ। ਵੈਸੇ ਤਾਂ ਕਈ ਸਿਆਸੀ ਗਲਿਆਰਿਆਂ ਦੇ ਵਿੱਚ ਬੜੇ ਚਰਚੇ ਨੇ, ਪਤਾ ਨਹੀਂ ਉਹ ਗੱਲਾਂ ਕਿੱਥੋਂ ਨਿਕਲ ਕੇ ਆਉਂਦੀਆਂ ਨੇ। ਇੱਕ ਗੱਲ ਤਾਂ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਮੈਂਬਰ ਪਾਰਲੀਮੈਂਟ ਦੀ ਜਿਹੜੀ ਇਲੈਕਸ਼ਨ ਹੋਣੀ ਹੈ 24 ਦੇ ਵਿੱਚ ਮਈ ਦੇ ਵਿੱਚ, ਉਹਦੇ ਤੋਂ ਪਹਿਲਾਂ ਪੰਜਾਬ ਦੇ ਵਿੱਚ ਕੋਈ ਵੀ ਇਲੈਕਸ਼ਨ ਕਰਾਉਣ ਦੇ ਮੂਡ ਦੇ ਵਿੱਚ ਨਹੀਂ ਹੈ ਕਿ ਆਮ ਆਦਮੀ ਪਾਰਟੀ 24 ਦੀ ਇਲੈਕਸ਼ਨ ਤੋਂ ਪਹਿਲਾਂ ਕੋਈ ਇਲੈਕਸ਼ਨ ਨਹੀਂ ਕਰਾਊਗੀ। ਜਿਹੜੀਆਂ ਸਰਪੰਚੀ ਦੀਆਂ ਇਲੈਕਸ਼ਨਾਂ ਨੇ, ਪੰਚਾਇਤੀ ਇਲੈਕਸ਼ਨਾਂ ਨੇ, ਇਹ ਵੀ ਦੱਸਿਆ ਜਾ ਰਿਹਾ ਕਿ ਹੋ ਸਕਦਾ 24 ਤੋਂ ਬਾਅਦ ਜਿਹੜੀ ਟਰਮ ਹੋਊਗੀ ਉਹਦੇ 'ਚ ਕਰਵਾ ਦਿੱਤੀਆਂ ਜਾਣ। ਜਦੋਂ ਇਹ ਗੱਲ ਚੱਲੀ ਸੀ, ਖਬਰ ਲੱਗੀ ਸੀ ਪੇਪਰਾਂ ਦੇ ਵਿੱਚ ਕਿ ਦਸੰਬਰ ਦੇ ਅੱਧ ਦੇ ਵਿੱਚ ਚੋਣ ਜਾਬਤਾ ਲੱਗ ਸਕਦਾ, ਤਾਂ ਨਾਲੋਂ ਨਾਲ ਇਹ ਗੱਲ ਵੀ ਸੀ ਕਿ ਜਿਹੜੀਆਂ ਨਗਰ ਕੌਂਸਲ ਨੇ, ਨਗਰ ਪਾਲਿਕਾਵਾਂ ਨੇ, ਬਲਾਕ ਸਮਿਤੀਆਂ ਨੇ, ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਾਂ ਨੇ, ਪੰਚੀ ਦੀਆਂ ਇਲੈਕਸ਼ਨਾਂ ਨੇ, ਸਰਪੰਚੀ ਦੀਆਂ ਇਲੈਕਸ਼ਨਾਂ ਨੇ, ਉਹ ਸਾਰੀਆਂ ਇੱਕ ਹੀ ਚੋਣ ਜਾਬਤੇ ਦੇ ਵਿੱਚ ਉਹਨਾਂ ਨੂੰ ਕੰਪਲੀਟ ਉਸ ਪ੍ਰੋਸੈਸ ਨੂੰ ਕਰ ਲਿਆ ਜਾਊਗਾ। ਇੱਕ ਤਾਂ ਇਹ ਸੀ ਕਿ ਇੱਕ ਹੀ ਚੋਣ ਜਾਬਤੇ ਦੇ ਵਿੱਚ ਸਾਰਾ ਕੁਛ ਨੇਪਰੇ ਚੜ ਜੂਗਾ। ਦੂਜਾ ਜਨਵਰੀ ਦਾ ਮਹੀਨਾ ਕਿ ਇਸ ਕਰਕੇ ਲਿਖਿਆ ਗਿਆ ਸੀ ਕਿ ਜਿਹੜੀ ਕਿਸਾਨੀ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ ਵਿਹਲ ਦੇ ਰੂਪ ਦੇ ਵਿੱਚ ਕਿਸਾਨੀ ਹੁੰਦੀ ਹੈ, ਸੋ ਉਸ ਚੀਜ਼ ਨੂੰ ਜਿਹੜਾ ਹੈਗਾ ਉਸ ਤਰੀਕੇ ਦੇ ਨਾਲ ਅੱਗੇ ਵਧਾਇਆ ਜਾਊਗਾ, ਉਸ ਚੀਜ਼ ਨੂੰ ਵਰਤਿਆ ਜਾਊਗਾ। ਪਰ ਜਿਉਂ ਜਿਉਂ ਉਸ ਖਬਰ ਤੋਂ ਬਾਅਦ ਵੀ ਸਮਾਂ ਨਿਕਲਦਾ ਗਿਆ, ਸਮਾਂ ਬੀਤਦਾ ਗਿਆ, ਤਾਂ ਹੁਣ ਇਹ ਮਾਮਲਾ ਠੰਡੇ ਵਸਤ ਦੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ ਜਿਹੜੀਆਂ ਸਿਆਸੀ ਵਿਰੋਧੀ ਧਿਰਾਂ ਨੇ ਆਮ ਆਦਮੀ ਪਾਰਟੀ ਦੀਆਂ, ਉਹ ਧਿਰਾਂ ਇਹ ਗੱਲ ਕਹਿੰਦੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਇੱਕੋ ਹੀ ਪਿੰਡਾਂ ਦੇ ਵਿੱਚ 5-5 ਵਰਕਰ ਨੇ ਅਤੇ 5 ਹੀ ਵਰਕਰ ਉਹ ਸਰਪੰਚੀ ਲੜਨ ਦੇ ਚਾਹਵਾਨ ਨੇ, ਕਿ ਪਾਰਟੀ ਸੰਗਠਨ ਇਸ ਗੱਲੋਂ ਡਰਦਾ ਕਿ ਕਿਤੇ ਸਾਡੇ ਵਰਕਰ ਨਾਰਾਜ਼ ਨਾ ਹੋ ਜਾਣ ਅਤੇ ਨਾਰਾਜ਼ ਹੋਏ ਵਰਕਰਾਂ ਦਾ ਜਿਹੜਾ ਸਾਨੂੰ ਨੁਕਸਾਨ ਹੈ ਉਹ ਨੁਕਸਾਨ ਸਾਨੂੰ ਜਿਹੜੀ 24 ਦੀ ਇਲੈਕਸ਼ਨ ਹੈ ਉਸ ਇਲੈਕਸ਼ਨ ਦੇ ਵਿੱਚ ਕਿਤੇ ਸਾਨੂੰ ਝੱਲਣਾ ਨਾ ਪਵੇ। ਇਸ ਕਰਕੇ ਜਿਹੜੀਆਂ ਇਹ ਚੋਣਾਂ ਨੇ, ਇਹ ਚੋਣਾਂ ਕਿਉਂ ਨਾ ਬਾਅਦ 'ਚ ਹੀ ਕਰਾ ਲਈਆਂ ਜਾਣ, ਪਰ ਫਿਲਹਾਲ ਇਹਨਾਂ ਚੀਜ਼ਾਂ ਦੇ ਘੱਟ ਚਾਂਸ ਲੱਗਦੇ ਨੇ, ਕਿਉਂਕਿ ਜੇਕਰ 24 ਦੀ ਇਲੈਕਸ਼ਨ ਲੜਨੀ ਹੈ ਪਾਰਟੀ ਨੇ ਤਾਂ ਇਹਨਾਂ ਨੂੰ ਗਰਾਊਂਡ ਲੈਵਲ ਦੇ ਉੱਪਰ ਇੱਕ ਸੰਗਠਨ ਵਿੱਚ ਆ ਚਾਹੀਦਾ ਹੋਊਗਾ। ਗਰਾਊਂਡ ਲੈਵਲ ਦੇ ਉੱਪਰ ਇੱਕ ਮਜ਼ਬੂਤ ਇਹਨਾਂ ਨੂੰ ਆਪਣਾ ਕੇਡਰ ਵੀ ਖੜਾ ਕਰਨਾ ਪਊਗਾ, ਜਿਸ ਕੇਡਰ ਦੇ ਬੇਸ ਦੇ ਉੱਪਰ ਜਿਹੜੀ 24 ਦੀ ਇਲੈਕਸ਼ਨ ਹੈ ਉਹ ਆਮ ਆਦਮੀ ਪਾਰਟੀ ਲੜੂਗੀ। ਵੈਸੇ ਇਸ ਵਾਰ ਭਗਵੰਤ ਮਾਨ ਸਾਹਿਬ ਜਦੋਂ ਧੂਰੀ ਦੀ ਰੈਲੀ ਕਰ ਰਹੇ ਸੀ ਸੰਗਰੂਰ, ਤਾਂ ਉਦੋਂ ਉਹਨਾਂ ਨੇ ਕਿਹਾ ਸੀ ਕਿ ਜਿਹੜੇ 40-40 ਲੱਖ ਲਾ ਕੇ ਸਰਪੰਚ ਬਣਨਗੇ ਉਹ ਇਸ ਵਾਰ ਸਾਡੇ ਕੋਲ ਨਾ ਆਇਓ, ਕਿਉਂਕਿ ਸਾਡੇ ਕੋਲ 40 ਲੱਖ ਦਾ 80 ਲੱਖ ਨਹੀਂ ਹੁੰਦਾ ਹੈਗਾ। ਉਹਨਾਂ ਨੇ ਕਿਹਾ ਸੀ ਕਿ ਜਿਹੜੀ
ये चोण होगी इस बार पंचायती चोण, यह पंचायती चोण होर चोणों नालों डिफरेंट होगी क्योंकि इस बार असी भ्रिष्टाचार का जो बोलबाला उसनों असी खत्म करांगे। यानी कि जिवें सरपंची पंची ये सारिया ब्लाक समिति जिला परिषद दीआं इलैक्शन होंदियां ने, इलैक्शन दे विच ये आपां जाणदे हां कि शराब नशा कुटमार डांग सोटा गुंडागर्दी ये चीज़ां बड़ियां आम होंदियां ने जो पिंडां दे विच वसे भाईचारे नूं वड्डे तौर दे उपर इक सट वी मारदियां ने। आम आदमी पार्टी का कहना कि जिस तरीके दे नाल साडी नवीं सरकार है, जिस तरीके दे नाल असीं पंजाब बदल के रखता, जिवें पंजाब दे विचों असीं सब कुछ खत्म करता, उस तरीके दे नाल असीं जिहड़ियां हुण पंचायतां ने पंचायतां दे विचों वी असीं पंजाब वांग ही भ्रिष्टाचार खत्म करांगे। जिस तरीके पंजाब हुण नवीं लीहां दे उपर तुर रहा उस तरीके नाल जिहड़ा पंचायती सिस्टम भी होगा वह सारा सिस्टम भी पंजाब वांग जिवें साडी सरकार ने तोरिया उदां ही नवें सिरे तों तुरूगा। हालांकि जदों मान साहब एम पी हुंदे सी संगरूर तों मैंबर पार्लीमेंट उदों ग्राम सभावां नूं लै के बड़ा कुछ कहा गया सी कि ग्राम सभा दे विच जे सानूं कितें मौका मिलदा तां असीं इहनूं ग्राउंड लैवल दे उपर इंप्लीमेंट करांगे। कागज़ों के चीज़ा होंदिया ने, ग्राम सभा कागज़ों के होंगी है, एक्ट बने हुए हैं, सारे पंचायती राज एक्ट बने हुए हैं कि सानू मौका मिलेगा तो आ चीज़ा असी करांगे। फिर सरकार दे विच मौका मिलता, मंत्री बनते हैं सरदार कुलदीप सिंह धालीवाल, वो डेट भी दे दिंदे ने कि इन्नी तरीक तक पंजाब के पिंडां दे विच जिहड़ियां ग्राम सभावां ने वह होनिया जरूरी ने। ग्राम सभावां होंदिया भी ने, कागज़ों के विच ही होंदिया ने, सरकार दे नक थले होंदिया ने। जो गल कुलदीप सिंह धालीवाल ने हिक हिक ठोक के कही सी कि करनिया जरूरी ने, उन्हां ग्राम सभावां दीआं धज्जियां उड्डियां, उस तरीके वो चीज़ फॉलो नहीं हुई जिस तरीके करनी वो बनती सी, क्योंकि थले जिहड़ा केडर हैगा भावें पंचायती सिस्टम का हो पंच सरपंच या इस तों अलावा होर जिहड़े सरकारी अधिकारी नूं मिले होंदे ने वो आपस दे विच रल गड्ढ ने। तो उस करके जिहड़ा धालीवाल साहब का एक वड्डा प्लान सी कि पंजाब दे विच ग्राम सभावां होणगियां, पंजाब दे पिंड बदल जाणगे, सो वो पंजाब दे पिंड नहीं बदलगे, अगे जाके धालीवाल साहब ही बदलगे। सो हुण तां गल इह सी कि दसंबर दे अद्ध दे विच जिहड़ा हैगा चोण जापता लग जूगा, जनवरी दे तीजे हफ्ते दे विच जिहड़ियां पंचायती चोणां ने पंचायती चोणां हो जाणगियां। हुण तक दी अपडेट इह सी, पर नालों नाल जिहड़ियां पोलिटिकल स्टेटमेंट्स ने जां राजनीतिक बयानबाजियां ने उहनां दे विच सियासी विरोधी आही गल कहिंदे ने कि आम आदमी पार्टी इलैक्शन कराने तो डर रही है। हालांकि आम आदमी पार्टी का कहना कि इदा की कोई गल नहीं हैगी, असीं इलैक्शन कराने तो डर रहे हैं, बस वो कहते कि सही प्रोसीजर है जिहड़ा सही प्रोसीजर ही फॉलो किया जाऊगा। हालांकि पहला पंचायतां भंग करतियां सी, हुण देखण वाला होगा कि जिहड़ियां पंचायती चोणां ने यह बाद दे विच होणगियां मैंबर पार्लीमेंट की चोण तो, या फिर यह पहला अपनी जिहड़ी इहनां दी तरीक है उस तरीके के अनुसार करवा दियां जाणगियां।